नहीं नहीं गुड मॉर्निंग सारे नु खड़ जाओ यार तमाम मन्नू बाहर कट के कुंडा लाते हैं और किवें हो जी सारे गुड मॉर्निंग स्वागत है थोड़ा अज दे नवें ब्लॉग च अज मैनू कटते इन्होंने घर तो बाहर कुंडा ला लिया तो हूँ मेरा जी कर रहा मैं कित्थे जावा मैनू समझ नहीं आ रही मैं कित्थे जावा कुंडा खोल लिया ओ खानदानी बंदियां दा लाना वजदा जिथे तू व्याह के आएगी अज तुहानू दिखाने वो परसनैलिटी नाल मनाने जिन्हें अज पूरी ज़्यादा परसनैलिटी कढ़ी हुई है तुसी सोच नहीं सकते बाबे अज कहिंदे बहुत ज़्यादा एंड कराई पई है लो जी क्या बात है वे जट्टा क्या बात है सत श्री अकाल डैडी जी कह रहे ठीक है इनू लो का तो ठीक करूगी मैनू सत श्री अकाल बुला दे डैडी चल बुला दे यार ऐ क्यों कर सत श्री अकाल जी सत श्री अकाल जी डैडी एक मिनट इधर देखी लो चलो हो खानदानी बंदियां दा लाना वजदा जिथे तू व्याह के आएगी यार धुप्पा बहुत चुभ रही है नंगे पैरी गंदे जूते ओ पैर नहीं लाके चलने चाहते तो मैं बाद चकनी है जो इंटरव्यू वाले चलेंगे ये धमकी समझा के ऑर्डर समझा बड़ी खराब है तो अज असी दोनों ने रल के सारिया सफाइया करती घर दिया दोनों जन ने रल के बस हूँ असी हूँ तैयार होने लगे कपड़े पाने लगे नवे ये गल मानते तो ऑर्डर है जो नहीं मानते तो धमकी है यार कटाई खाने वाले काम कदों कर लग गई हूँ मैं गल दसन दे रू जा तो अज सचो पता क्या दिन है अज का जोड़ा दिन है वो बहुत वधिया है क्योंकि थोड़ी क्योंकि अज वीरवार है पीरां दा दिन है पीरवार है जां साईयां दी दोबारा बोल अज दा दिन जोड़ा पीरवार है पीरां दा वार है जय साईयां हाँ जी वीरवार है जय साईयां दी ते अज एक होर खुशी की गल है भी थोड़ी सारिया की सपोर्ट करके तुसीं इन्ना ज़्यादा प्यार करते हो उस करके साडा जो इंटरव्यू है मैनू कॉल आई सी कल सतरंग चैनल वालिया की तो वह अज घर आ रहा तो इसलिए असं बस हूँ रेडी होने लगे हाँ क्योंकि घर का सारा काम कर लिया पर थोड़ा सब तो ज़्यादा थैंक यू आ दिलों धन्यवाद आ तुसी इन्नी ज़्यादा सपोर्ट करते हो मेरे इंटरव्यू तो पहले भी होए से बट पहले होए से टिकटॉक करके बट जो हूँ इंटरव्यू होना है वो यूट्यूब करके होना है भी चन्नो चन्नो तो साडा दोनों का डैडी का साडा तिना का इंटरव्यू होना है गिंदो का भी इंटरव्यू होना सी पर गिंदो हूँ अपने घर आ इसलिए वो आ नहीं सकती क्योंकि करोना बहुत चल रहा सफ़र सारे दे बंद आ सारे तुसी भी अपने घर बैठो तो बाकी चैनल वाले आ जड़े वो आ रहे इत्थे लग गई है उन्हां दा ऑफिस भाजी का सतरंग चैनल तो साडा इंटरव्यू करन आ रहा तो थोड़ा सारे का दिलों धन्यवाद आ थैंक यू आ तुसी इन्ना ज़्यादा प्यार करते हो करते रहोगे तो बाकी मिलते हैं रेडी हो के ठीक है जी तुम जुड़े रहो कहते बापू जी रेडी हो गए ने डैडी तू अज तैयार कहते हो मैं दस ले फिर चलो अज मैं दसना पैना डैडी तेन भी अज तू तैयार कहते हो इन्ना डैडी दस दे अज तो डैडी ने कुर्ता पजामा पा लिया कहते डैडी कुर्ते पजामे पाया कर हूँ तेन मैं दो तीन सुवा के दिना ठीक है डैडी नहीं पाने चल मैं ये दस भी अज तू तैयार कहते हो चले जाना मैं मैंने बस ये दस दे भी अज तू तैयार कहते हो डैडी है डैडी अज कोई खास दिन है वो फोटो बन गई पर ना तेरे उत्थे वो आया वा थोड़ा जहा बबल आया वा मतलब कि फोटो के उपर इस करके मैं उन्होंने मैं क्या दोबारा बना के दे तेन पैसे नहीं देने वो कहना फिर परसों मिलेगी हूँ या कलू ठीक है कि उ लियाइए फोटो वो थोड़ी जी खराब हुई है डैडी हाए कि चाहना है फोटो लिया की कोई नहीं दो दिन बाद आजूगी क्या कहना हाँ चल हूँ दस दे फिर डैडी तू इन्ना तैयार कर तो हो चल चलिया मैं डैडी हूँ जान दे मन रोकी ना हूँ ठीक है डैडी तेन पता इंटरव्यू वाले आ रहे हैं वो टीवी में आऊंगा तू पग बन ले डैडी हूँ
ਡੈਡੀ ਪੱਗ ਮੰਨ ਲੈ ਮੇਰੀ ਗੱਲ ਮੰਨ ਲੈ ਉਹ ਟੀ ਵੀ ਵਾਲੇ ਆ ਰਹੇ ਆਪਣਾ ਇੰਟਰਵਿਊ ਕਰੂੰਗੇ ਉਹ ਠੇਕਾ ਨਹੀਂ ਆਪਾਂ ਮਸ਼ਹੂਰ ਹੋ ਗਏ ਉਹ ਤੇਰੀ ਤੂੰ ਤੇਰੀ ਦੁਨੀਆ ਫੈਨ ਹੋ ਗਈ ਪਤਾ ਤੈਨੂੰ ਤੇਰੇ ਕਿੰਨੇ ਸਾਰੇ ਫੈਨ ਹੈ ਪਤਾ ਡੈਡੀ ਤੈਨੂੰ ਤੈਨੂੰ ਮਾੜਾ ਜਿਹਾ ਵੀ ਪਿਆਰ ਨਹੀਂ ਆਉਂਦਾ ਆਪਣੇ ਫੈਨ ਨਾਲ ਜੇ ਤੇਰਾ ਕੋਈ ਤੈਨੂੰ ਫੈਨ ਆ ਕੇ ਕਹੇ ਮੇਰੇ ਨਾਲ ਬਾਪੂ ਜੀ ਫੋਟੋ ਕਰਾ ਲਓ ਫਿਰ ਕਿਆ ਕਹੂੰਗਾ ਕਰਾਉਣੀ ਨਹੀਂ ਤੈਨੂੰ ਡੈਡੀ ਸ਼ੌਂਕ ਨਹੀਂ ਹੈਗਾ ਵੀ ਤੂੰ ਮਸ਼ਹੂਰ ਹੋ ਗਿਆ ਚਲੋ ਹੈ ਡੈਡੀ ਯਾਰ ਡੈਡੀ ਇੱਕ ਤਾਂ ਮੈਨੂੰ ਚਲੋ ਚਲੋ ਮੈਨੂੰ ਇੱਕ ਤਾਂ ਚਲੋ ਚਲੋ ਉਹਨੇ ਮਾਰ ਲਿਆ ਡੈਡੀ ਆ ਚਲੋ ਚਲੋ ਛੱਡ ਦੇ ਬਾਈ ਵੜ ਕੇ ਚਲੋ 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 ਡੈਡੀ ਉਹ ਇੱਕ ਬਾਤ ਤਾਂ ਸੁਣਾ ਦੇ ਜਿਹੜੀ ਤੂੰ ਸੁਣਾਇਆ ਕਰਦਾ ਤਾ ਮੈਂ ਪੁੱਜੂੰਗਾ ਫਿਰ ਚੱਲ ਚੱਲ ਇੱਕ ਬਾਤ ਪਾ ਠੀਕ ਹੈ ਇੱਧਰ ਦੇਖ ਡੈਡੀ ਫੋਟੋ ਖਿੱਚ ਰਿਹਾ ਮੈਂ ਤੇਰੀ ਨੈੱਟ ਪਵਾ ਦੂੰ ਚਲੋ ਕਿਉਂ ਨੈੱਟ ਪਵਾ ਦੂੰ ਡੈਡੀ ਤੇਰੀ ਫੋਟੋ ਇੱਕ ਮਿੰਟ ਮੈਂ ਪੁੱਛਦਾ ਡੈਡੀ ਨੂੰ ਬਾਈ ਡੈਡੀ ਜਿਵੇਂ ਤੇਰੀ ਫੋਟੋ ਨੈੱਟ ਪਵਾ ਦੇਵਾਂ ਪਤਾ ਨਹੀਂ ਯਾਰ ਡੈਡੀ ਐਂ ਕਾਹਤੋਂ ਕਹਿੰਦਾ ਰਹਿੰਦਾ ਚਲੋ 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 ਡੈਡੀ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਤੂੰ ਆ ਚਲੋ ਚਲੋ ਕਹਿੰਦਾ ਨਾ ਸਾਰੇ ਹੱਸਦੇ ਬੋਲਦਾ ਤੇਰੀਆਂ ਗੱਲਾਂ ਤੋਂ ਹੈ ਡੈਡੀ ਡੈਡੀ ਮੈਂ ਤੇਰੇ ਵਾਸਤੇ ਇੱਕ ਗਾਣਾ ਤਿਆਰ ਕਰਿਆ ਸੁਣਾਵਾਂ ਫਿਰ ਕਹਿੰਦਾ ਚੱਲ ਹਾਂ ਮੇਰੀ ਉਮਰ ਤੈਨੂੰ ਲੱਗ ਜਾਵੇ ਜਿਉਂਦਾ ਰਹਿ ਬਾਪੂ ਹਾਂ ਮੇਰੀ ਉਮਰ ਤੈਨੂੰ ਲੱਗ ਜਾਵੇ ਜਿਉਂਦਾ ਰਹਿ ਬਾਪੂ ਓ ਜਿਉਂਦਾ ਰਹਿ ਬਾਪੂ ਕਿਵੇਂ ਲੱਗਿਆ ਡੈਡੀ ਗਾਣਾ ਚਲੋ ਡੈਡੀ ਕਿਆ ਕਰ ਰਿਹਾ ਤੂੰ ਲੈ ਚੰਨੀ ਸਾਹਿਬ ਦਾ ਡੈਡੀ ਅੱਜ ਚੰਨੋ ਨੂੰ ਖਿਲਾ ਰਿਹਾ ਪੀਜ਼ਾ ਪੀਜ਼ਾ ਖਾ ਲਈਏ ਕਿ ਬਰਗਰ ਅੱਜ ਡੈਡੀ ਨੇ ਸ਼ੋਪਿੰਗ ਕਰਾਈ ਸਾਨੂੰ ਕਿੰਨੇ ਸਾਰੇ ਫਰੂਟ ਦਵਾਏ ਤੇ ਡੈਡੀ ਨੇ ਬਰਗਰ ਖਵਾਇਆ ਚੰਨੋ ਨੂੰ ਅੱਛਾ ਮੈਂ ਤਾਂ ਆਪ ਡੈਡੀ ਦੇ ਲੈਂਦਾ ਪੈਸੇ ਜਦੋਂ ਲੈਣੇ ਹੁੰਦੇ ਆ ਸਾਡਾ ਬਾਪੂ ਬਾਹਲਾ ਘੈਂਟ ਆ ਬਾਪਿਓ ਮਿੱਤਰਾਂ ਨੇ ਟਾਵਰ ਕੱਢੀ ਲਓ ਵੀ ਕਹਿੰਦੇ ਮਿੱਤਰਾਂ ਨੇ ਟਾਵਰ ਕੱਢੀ ਅੱਜ ਅਸੀਂ ਤਿਆਰ ਪਤਾ ਕਾਹਤੋਂ ਹੋਏ ਪਏ ਮਿੱਤਰੋ ਅੱਜ ਸਾਡੀ ਇੰਟਰਵਿਊ ਵਾਲੇ ਆ ਰਹੇ ਹੈ ਅਤੇ ਬਸ ਪਹੁੰਚ ਗਏ ਭਾਅ ਜੀ ਨੇ ਮੈਨੂੰ ਕਾਲ ਕੀਤੀ ਅਤੇ ਅਸੀਂ ਫਟਾਫਟ 2-4 ਮਿੰਟਾਂ 'ਚ ਹੀ ਤਿਆਰ ਹੋ ਗਏ ਡੈਡੀ ਤਾਂ ਬਾਹਲਾ ਹੀ ਖੁਸ਼ ਹੋਇਆ ਵਾ ਡੈਡੀ ਤੇਰਾ ਇੰਟਰਵਿਊ ਕਰਨਾ ਅੱਜ ਚਲੋ ਚਲੋ ਕਿੱਥੇ ਨੂੰ ਚੱਲਾਂ ਆ ਡੈਡੀ ਚੱਲੋ ਇੰਟਰਵਿਊ ਵਾਲੇ ਆ ਰਹੇ ਆ ਡੈਡੀ ਅੱਜ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਆਪਾਂ ਉਹਨਾਂ ਨਾਲ ਤੂੰ ਨਹੀਂ ਕਰੂੰਗਾ ਤੇਰੇ ਤੋਂ ਪੁੱਛਣਾ ਉਹਨਾਂ ਨੇ ਵੀ ਤੇਰਾ ਵਿਆਹ ਕਦ ਹੋਇਆ ਤਾ ਤੈਨੂੰ ਐਂ ਪੁੱਛਣਾ ਆਪਣੇ ਵੱਲੋਂ 2-3 ਗੱਲਾਂ ਬੋਲ ਦੋ ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਚੰਨੀ ਅਤੇ ਬਾਕੀ ਮੈਂ ਵੀ ਭਾਅ ਜੀ ਤੁਹਾਡੇ ਮੰਗਣੇ ਹੀ ਕਹਾਂ ਵੀ ਅੱਜ ਮੈਂ ਤੁਹਾਨੂੰ ਇੱਕ ਸੈਲੀਬ੍ਰਿਟੀ ਨਾਲ ਬੁਲਾਊਂਗਾ ਵੀ ਮੰਨ ਲਓ ਵੀ ਜਿੰਨੇ ਵੀ ਸਾਡੇ ਚੈਨਲ 'ਤੇ ਨਵੇਂ ਆਏ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਬਾਕੀ ਅੱਜ ਸਾਡਾ ਬਹੁਤ ਫਨੀ ਇੰਟਰਵਿਊ ਆਇਆ ਮਤਲਬ ਕਿ ਬਹੁਤ ਸੋਹਣੀਆਂ ਸੋਹਣੀਆਂ ਦਿਲ ਦੀਆਂ ਗੱਲਾਂ ਕੀਤੀਆਂ ਅਤੇ ਤੁਹਾਡੇ ਸਾਰਿਆਂ ਦੇ ਸਪੋਰਟ ਅਤੇ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਭਾਅ ਜੀ ਅੱਜ ਸਾਡਾ ਇੰਟਰਵਿਊ ਕਰਨਾ ਹੈ ਅਤੇ ਦਿਲੋਂ ਥੈਂਕ ਯੂ ਕਰਦਾ ਭਾਅ ਜੀ ਦਾ ਅਤੇ ਮੈਮ ਦਾ ਵੀ ਸਾਡਾ ਇੰਟਰਵਿਊ ਕੀਤਾ ਅਤੇ ਤੁਸੀਂ ਸਾਰੇ ਜਣੇ ਕੱਲ੍ਹ ਸ਼ਾਮੀ ਭਾਅ ਜੀ ਆਜੂਗਾ ਇੰਟਰਵਿਊ ਆਜੂਗਾ ਬਿਲਕੁਲ ਅਤੇ ਗੱਲਾਂ ਜਿਵੇਂ ਕਹੀਆਂ ਚੰਨੀ ਵੀਰ ਨੇ ਹੈ ਨਾ ਕਿ ਫਨੀ ਤਾਂ ਹੈਗੀਆਂ ਨਾਲ ਪਰ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜੋ ਦਿਲ ਤੋਂ ਕਰੀਆਂ ਹੋਈਆਂ ਨੇ ਜੋ ਦਿਲ ਤੋਂ ਕੀਤੀਆਂ ਨੇ ਮੰਨ ਲਓ ਵੀ ਮੈਂ ਕਦੇ ਬਲੌਗ 'ਚ ਵੀ ਨਹੀਂ ਉਹ ਗੱਲਾਂ ਸ਼ੇਅਰ ਕੀਤੀਆਂ ਕਿਸੇ ਨਾਲ
ਵੀ ਆਟੋਮੈਟਿਕਲੀ ਅੱਜ ਭਾਅ ਜੀ ਨੇ ਹੈ ਨਾ ਕੈਮਰੇ ਦੇ ਸਾਹਮਣੇ ਉਹ ਦਿਲ ਦੀਆਂ ਗੱਲਾਂ ਨਿਕਲ ਗਈਆਂ ਅਤੇ ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ ਕੱਲ੍ਹ ਸਾਡਾ ਇੰਟਰਵਿਊ ਸੱਤ ਰੰਗ ਚੈਨਲ ਅਤੇ ਜ਼ਰੂਰ ਨਾਲੇ ਸਬਸਕ੍ਰਾਈਬ ਕਰਿਓ ਚੈਨਲ ਨੂੰ ਜਿੰਨੇ ਵੀ ਦੇਖ ਰਹੇ ਹਾਂ ਪਿਆਰ ਕਰਦੇ ਆ ਜਿੰਨੀ ਵੀ ਸਾਡੀ ਯੂਟਿਊਬ ਫੈਮਿਲੀ ਆ ਭਾਅ ਜੀ ਦੇ ਚੈਨਲ ਨਾਲ ਤਾਂ ਸਬਸਕ੍ਰਾਈਬ ਕਰਿਓ ਨਾਲੇ ਕੱਲ੍ਹ ਸਾਡਾ ਜ਼ਰੂਰ ਇੰਟਰਵਿਊ ਦੇਖਿਓ ਬਹੁਤ ਸੋਹਣੀ ਯਾਨੀ ਕਿ ਅੱਜ ਹੈਗਾ ਆਪਣਾ ਵੀਰਵਾਰ ਕੱਲ੍ਹ ਸ਼ੁੱਕਰਵਾਰ ਸ਼ਾਮੀ 6:30 ਦੇ ਆਸ ਪਾਸ ਚੈਨਲ ਸੱਤ ਰੰਗ ਦੇ ਉੱਤੇ ਇੰਟਰਵਿਊ ਆਜੂਗਾ ਜੀ ਗੱਲਾਂ 'ਚੋਂ ਗੱਲ ਪ੍ਰੋਗਰਾਮ ਦਾ ਨਾਂ ਹੈਗਾ ਅਤੇ ਮੇਰੇ ਨਾਲ ਹੋਣਗੇ ਨਾਲ ਨੈਨਸੀ ਗਰੇਵਾਲ ਇੱਧਰੋਂ ਸਾਡੇ ਸ਼ਾਂਤ ਨੇ ਚੱਕਰ ਇਹ ਆ ਵੀ ਥੋੜ੍ਹੇ ਜਿਹੇ ਸ਼ਾਂਤ ਬੈਠੇ ਨੇ ਜੇ ਕਿਤੇ ਤੁਸੀਂ ਨਾ ਹੁੰਦੇ ਜੀ ਮੈਂ ਇਕੱਲਾ ਹੁੰਦਾ ਤਾਂ ਸਾਰੇ ਦੇਖਦੇ ਆ ਰੋਜ਼ ਵਲੌਗ ਹੈ ਨਾ ਕਿਉਂਕਿ ਸਾਰਿਆਂ ਨੂੰ ਪਤਾ ਹੀ ਆ ਤੁਹਾਨੂੰ ਵੀ ਚੱਲੋ ਸਾਡੀ ਭਾਬੀ ਨੇ ਕਿਹਾ ਕਿ ਕੋਲਡ ਕੌਫੀ ਬਣਾ ਕੇ ਬਹੁਤ ਪਿਆਰੀ ਪਲਾਈ ਮੈਨੂੰ ਜੂਸ ਪਿਲਾਇਆ ਉਵੇਂ ਪਿਆ ਜੂਸ ਵੇਖ ਮੈਂ ਕਿਹਾ ਸੀ ਹੁਣ ਇੰਟਰਵਿਊ ਤੋਂ ਬਾਅਦ ਬਹੁਤ ਸੋਹਣੀ ਸਾਡੀ ਖਾਤਰਦਾਰੀ ਹੋਈ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਲਓ ਮੈਨੂੰ ਮੇਰਾ ਜੂਸ ਵੀ ਫੜਾਓ ਭਾਬੀ ਦੀ ਸ਼ਿਕਾਇਤ ਆਈ ਹੈ ਕਿ ਜੂਸ ਉਦਾਂ ਹੀ ਪਿਆ ਤੁਸੀਂ ਜੂਸ ਪੀਤਾ ਨਹੀਂ ਸਹੀ ਗੱਲ ਹੈ ਸਾਡਾ ਅਸੀਂ ਇੰਨੇ ਪਿਆਣਾ ਪਿਆ ਲੈ ਕੇ ਆਏ ਹਾਂ ਅਤੇ ਜੇ ਹੁਣ ਤੁਸੀਂ ਨਹੀਂ ਪੀਓਗੇ ਤਾਂ ਸਾਨੂੰ ਹਰਟ ਹੋਊਗਾ ਪਰ ਬਹੁਤ ਚੰਗਾ ਲੱਗਿਆ ਸੱਚੀ ਸੌਂਹ ਲੱਗੀ ਕਿ ਗੱਲਾਂ ਬਾਤਾਂ ਕਰਕੇ ਜਿਹੜੀਆਂ ਅੱਜ ਤੁਹਾਡੇ ਨਾਲ ਮਜ਼ਾ ਆਇਆ ਨਾ ਜਿੰਨੇ ਕੁ ਦਿਲ ਦੇ ਤੁਹਾਡੇ ਜਿਹੜੇ ਇਮੋਸ਼ਨਸ ਤੁਸੀਂ ਸਾਰੇ ਔਨ ਕੈਮਰਾ ਦੱਸੇ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਸਾਡੇ ਦਰਸ਼ਕ ਦੇਖਣਗੇ ਇਸ ਟਾਈਮ ਚੰਨੀ ਚੰਨੋ ਵਲੌਗਸ ਚੈਨਲ 'ਤੇ ਦੇਖ ਰਹੇ ਅਤੇ ਕੱਲ੍ਹ ਨੂੰ ਚੈਨਲ ਸੱਤ ਰੰਗ 'ਤੇ ਦੇਖਣਗੇ ਤਾਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂ ਹਾਂਜੀ ਬਹੁਤ ਵਧੀਆ ਲੱਗੂਗਾ ਤੁਹਾਨੂੰ ਸਾਰੇ ਜਣੇ ਜ਼ਰੂਰ ਜਾ ਕੇ ਦੇਖਿਓ ਅੱਜ ਸਭ ਤੋਂ ਰੂਟੀਨ ਡੇਲੀ ਰੂਟੀਨ ਵਾਲਾ ਵਲੌਗ ਵੀ ਨਹੀਂ ਬਣਾ ਹੋਇਆ ਡੈਡੀ ਇੰਟਰਵਿਊ 'ਚ ਗੇੜਾ ਕੱਢ ਗਏ ਪਰ ਭਾਅ ਜੀ ਨੇ ਕਿਹਾ ਵੀ ਪਾਪਾ ਨੂੰ ਵੀ ਬੁਲਾਓ ਤੁਸੀਂ ਆਪਣੇ ਨੂੰ ਹੈ ਨਾ ਪਰ ਤੁਹਾਨੂੰ ਪਤਾ ਹੀ ਤੁਸੀਂ ਦੇਖਦੇ ਹੋ ਰੋਜ਼ ਪਾਪਾ ਦਾ ਇੱਕੋ ਡਾਇਲੋਗ ਹੈ ਮੈਂ ਜਾ ਕੇ ਪਾਪਾ ਨੂੰ ਕਿਹਾ ਪਾਪਾ ਜੀ ਆ ਜਾਓ ਵੀ ਆਪਣਾ ਤੁਹਾਡਾ ਇੰਟਰਵਿਊ ਹੋਣਾ ਚਲੋ ਡੈਡੀ ਦਾ ਤੁਹਾਨੂੰ ਡਾਇਲੋਗ ਪਤਾ ਹੀ ਹੈ ਅੱਜ ਪਤਾ ਨਹੀਂ ਕਿਸ ਤਰ੍ਹਾਂ ਚੁੱਪ ਚੁਪੀਤੇ ਨਿਕਲ ਗਏ ਬਸ ਚੁੱਪ ਚੁਪੀਤੇ ਨਿਕਲ ਗਏ ਉਹ ਕਹਿੰਦੇ ਕਿ ਰੋਕ ਲਓ ਮੈਂ ਕਿਹਾ ਨਹੀਂ ਕਹਿੰਦੇ ਚੰਨੀ ਵੀਰਾ ਕਹਿੰਦਾ ਕਿ ਮਤਲਬ ਕਿ ਪਾਪਾ ਜਦੋਂ ਜਿਹੜੀ ਵੀਡੀਓ 'ਚ ਆਉਂਦੇ ਆ ਨਾ ਉਹ ਲੱਕੀ ਹੁੰਦੀ ਹੈ ਵੀਡੀਓ ਮੇਰੇ ਨਾਲ ਸਹੀ ਗੱਲ ਹੈ ਜੀ ਤੁਸੀਂ ਸਾਰੇ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਭਾਅ ਜੀ ਮੈਂ ਦਿਲੋਂ ਕਹਿੰਦਾ ਵੀ ਜਦੋਂ ਗਿੰਦੋ ਭੈਣ ਹੋਵੇ ਜਾਂ ਡੈਡੀ ਵਲੌਗ 'ਚ ਹੋਵੇ ਤਾਂ ਬਹੁਤ ਜ਼ਿਆਦਾ ਪਿਆਰ ਮਿਲਦਾ ਕਿਉਂਕਿ ਉਹਨਾਂ ਦੀਆਂ ਨਾ ਗਿੰਦੋ ਭੈਣ ਦੀਆਂ ਗੱਲਾਂ ਐਵੇਂ ਦੀਆਂ ਨੇ ਡੈਡੀ ਦੀਆਂ ਗੱਲਾਂ ਐਵੇਂ ਦੀਆਂ ਨੇ ਵੀ ਸਾਰੇ ਬਹੁਤ ਖੁਸ਼ ਹੁੰਦੇ ਨੇ ਵੀ ਇੱਕ ਨੈਚੁਰੈਲਿਟੀ ਜ਼ਿੰਦਗੀ ਦਿਖਾਉਂਦਾ ਮੈਂ ਅਤੇ ਸਾਰੇ ਬਹੁਤ ਖੁਸ਼ ਹੁੰਦੇ ਨੇ ਅਤੇ ਹੁਣ ਤਾਂ ਗਿੰਦੋ ਆਪਣੇ ਘਰ ਆ ਜੀ ਸਹੁਰੇ ਤੁਹਾਨੂੰ ਪਤਾ ਹੀ ਆ ਨਾ ਔਖਾ ਹੋ ਜਾਂਦਾ ਕੁੜੀਆਂ ਨੂੰ ਕਿਉਂਕਿ ਪਰਾਇਆ ਧਰਨਾ ਅਤੇ ਆਪਾਂ ਜ਼ਿਆਦਾ ਉਹ ਵੀ ਨਹੀਂ ਕਰ ਸਕਦੇ ਬਾਕੀ ਮੈਨੂੰ ਪਤਾ ਸਾਰੇ ਮਿਸ ਕਰਦੇ ਆ ਕਮੈਂਟ ਵੀ ਕਰਦੇ ਆ ਗਿੰਦੋ ਦੀ ਨੂੰ ਕੌਣ ਮਿਸ ਕਰਦਾ ਦਿਲੋਂ ਥੈਂਕਸ ਆ ਜਿਹੜੇ ਵੀ ਕਮੈਂਟ ਕਰਦੇ ਆ ਅਤੇ ਬਹੁਤ ਜਲਦੀ ਤੁਹਾਨੂੰ ਗਿੰਦੋ ਦੀ ਨਾਲ ਵੀ ਮਿਲਾਵਾਂਗੇ ਅਤੇ ਉਹਨੂੰ ਬਹੁਤ ਜਲਦੀ ਵਲੌਗ 'ਚ ਲੈ ਕੇ ਆਵਾਂਗੇ ਅਤੇ ਘੈਂਟ ਘੈਂਟ ਗੱਲਾਂ ਕਰਿਆ ਕਰਾਂਗੇ ਅਤੇ ਮਿਲਦੇ ਹੁਣ ਆਪਾਂ ਕੱਲ੍ਹ ਦੇ ਵਲੌਗ ਦੇ ਨਾਲ ਠੀਕ ਹੈ ਭਾਜੀ ਤੁਸੀਂ ਪਹਿਲਾਂ ਮੈਨੂੰ ਇੱਕ ਵਾਰ ਇੰਟਰੋ ਤੋਂ ਕਰਕੇ ਦਿਖਾਓ ਜਿਵੇਂ ਮੈਂ ਕਰਦਾ ਨਾ ਜਾਂ ਐਂਡ ਕਰਕੇ ਦਿਖਾਓ ਚਲੋ ਤੁਸੀਂ ਦੋਨੋਂ ਕਰਕੇ ਦਿਖਾਓ ਅੱਜ ਤੁਸੀਂ ਦੋਨੋਂ ਸੱਤੀ ਤੇ ਨੈਨਸੀ ਪਹਿਲਾਂ ਚੰਨੋ ਕਰੂਗੀ ਚੱਲ ਚੰਨੋ ਹੁਣ ਇੰਟਰਵਿਊ ਤੁਸੀਂ ਲੈ ਰਹੇ ਹੋ ਇਸ ਟਾਈਮ ਹੁਣ ਅਸਾਂ ਵੀ ਨਹੀਂ ਵੀ ਆਪਾਂ ਇੰਟਰਵਿਊ ਲੈ ਰਹੇ ਹਾਂ ਆਪਣਾ ਚੈਨਲ ਹੈ ਸਾਡਾ ਚੈਨਲ ਆਪਣਾ ਹੈ ਆਪਾਂ ਆਪਣੇ ਚੈਨਲ ਦੇ ਵਲੌਗ ਆਪਾਂ ਕੱਲ ਤਾਂ ਕੱਲ ਨੂੰ ਅਸੀਂ ਕਰਦੇ ਤੁਹਾਡੇ ਚੈਨਲ ਤੇ ਅਸੀਂ ਗੈਸਟ ਆਏ ਹੋਏ ਹਾਂ ਹਾਂ ਇਹ ਦੇਖੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਡੇ ਮਜ਼ਾ ਦੇਖੋ ਇੱਕ ਗੱਲ ਦਾ ਮਜ਼ਾ ਆਇਆ ਕਿ ਹੱਥ 'ਚ ਕੋਲਡ ਕੌਫੀ ਤੇ ਸਵਾਲ ਪੁੱਛਣ ਵਾਸਤੇ ਚੰਨੀ ਸਾਹਿਬ ਨਾਲ ਬੈਠੀ ਉਹਨਾਂ ਦੇ ਨਾਲ ਚੰਨੋ ਅਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਭਾਅ ਜੀ ਜਿਵੇਂ ਤੁਹਾਡੀ ਹੈ ਨਾ ਇਹ ਲਾਈਫ ਆ ਵੀ ਤੁਹਾਡੀ ਜਿਹੜੀ ਜ਼ਿੰਦਗੀ ਆ ਵੀ ਕਿਵੇਂ ਦੀ ਲੰਘ ਰਹੀ ਆ ਅਤੇ ਮੈਮ ਤੁਸੀਂ ਵੀ ਦੱਸੋ ਆਪਣੀ ਜ਼ਿੰਦਗੀ ਬਾਰੇ ਵੀ ਤੁਸੀਂ ਬਹੁਤ ਵਧੀਆ ਵਰਕ ਕਰਦੇ ਹੋ ਸਾਰਿਆਂ ਨਾਲ ਦਿਲ ਦੀਆਂ ਗੱਲਾਂ ਕਰਵਾਉਂਦੇ ਹੋ ਜਿੰਨੇ ਵੀ ਕੋਈ ਟੈਲੈਂਟਡ ਹੈ ਜਾਂ ਬਿਨਾਂ ਟੈਲੈਂਟਡ ਹੈ ਵੀ ਜਿੰਨੇ ਵੀ ਖਬਰਾਂ ਆਲੇ ਦੁਆਲੇ ਦੀਆਂ ਜੇ ਮਤਲਬ ਕਿ ਲੋਕਾਂ ਤੱਕ ਪਹੁੰਚਾਉਂਦੇ ਹੋ ਅਤੇ ਮਾੜਾ ਮੋਟਾ ਜੀ ਸ਼ੇਅਰ ਕਰੋ ਸਾਡੇ ਨਾਲ ਜੀ ਲਾਈਫ ਤਾਂ ਵਧੀਆ ਹੱਸਦੇ ਖੇਡਦੇ ਲੰਘੀ ਜਾਂਦੀ ਹੈ ਅਤੇ ਜਿਸ ਤਰ੍ਹਾਂ ਮਤਲਬ ਕਿ ਤੁਸੀਂ ਕੱਢਦੇ ਹੋ ਬਾਕੀ ਤੁਹਾਡੇ ਵਲੌਗ ਦੇਖ ਲਈਦੇ ਜਦੋਂ ਮਾੜਾ ਮੋਟਾ ਕਿਤੇ ਦਿਲ ਮੁਰਝਾ ਜਿਹਾ ਸੈਡ ਹੋ ਜੇ ਕਹਿਣ ਦਾ ਮਤਲਬ ਹੈ ਉਦੋਂ ਵਲੌਗ ਦੇਖ ਲਈਦੇ ਚੰਨੀ ਚੰਨੋ ਦਾ ਫਿਰ ਉਸ ਤੋਂ ਬਾਅਦ ਸਾਰਾ ਕੁਝ ਟੈਨਸ਼ਨਾਂ ਜੀਆਂ ਘੇਰ ਲੈਂਦੀਆਂ ਨੇ ਦੁਨੀਆਦਾਰੀ ਦੀਆਂ ਫਿਰ ਅਸੀਂ ਚੰਨੀ ਚੰਨੋ ਨੂੰ ਫੜ ਲੈਂਦੇ ਹਾਂ ਸਹੀ ਦੱਸਾਂ ਮੈਨੂੰ ਬੜਾ ਸ਼ਰਮਾ ਰਿਹਾ ਮੈਂ ਕਿਉਂਕਿ ਅੱਜ ਲਾਈਵ ਹੈ ਨਾ ਮੇਰੀ ਜਿਹੜੀ ਤਾਰੀਫ ਹੋ ਰਹੀ ਆ ਚਲੋ ਉਵੇਂ ਤਾਂ ਕਮੈਂਟਾਂ 'ਚ ਹੁੰਦੀ ਹੈ ਇੱਕ ਲਾਈਵ ਜਦੋਂ ਹੁਣ ਮੰਨ ਲਓ ਵੀ ਤੁਸੀਂ ਬੈਠੇ ਹੋ ਨਾ ਭਾਅ ਜੀ ਅਤੇ ਮੈਨੂੰ ਉਵੇਂ ਦਾ ਲੱਗ ਰਿਹਾ ਫੀਲ ਹੋ ਰਿਹਾ ਮੈਨੂੰ ਸ਼ਰਮਾ ਰਿਹਾ ਮੈਂ ਪਹਿਲਾਂ ਮੈਨੂੰ ਇੱਕ ਗੱਲ ਇਹ ਦੱਸੋ ਮਤਲਬ ਕਿ ਕਿਵੇਂ ਦਾ ਲੱਗ ਰਿਹਾ ਹੈ ਨਾ
ਕਿਸੇ ਦੀ ਇੰਟਰਵਿਊ ਦੇਣਾ ਤਾਂ ਸੌਖਾ ਹੈ ਮਤਲਬ ਮੁੜ ਕੇ ਉਸ ਤੋਂ ਬਾਅਦ ਲੈਣਾ ਬਹੁਤ ਔਖੀ ਹੈ ਜੀ ਬਹੁਤ ਔਖੀ ਹੈ ਇੰਟਰਵਿਊ ਕਰਨੀ ਬਾਈ ਜੀ ਮੈਂ ਤੋਂ ਤਾਰੀ ਕਰ ਹੋ ਜੀ ਤੁਹਾਨੂੰ ਐਂ ਵੀ ਕਹਾਂ ਤੇ ਭਾਜੀ ਰੋਜ਼ ਇੰਟਰਵਿਊਜ਼ ਕਰਦੇ ਆ ਹਨਾ ਚਲੋ ਜਿਸ ਕਾ ਕਾਮ ਉਸੀ ਕੋ ਸਾਜੇ ਪਰ ਮੈਂ ਮਤਲਬ ਕਿ ਪਹਿਲੀ ਵਾਰ ਵੀ ਜਦੋਂ ਚੰਨੀ ਸਾਹਿਬ ਦੀ ਪਹਿਲੀ ਇੰਟਰਵਿਊ ਜ਼ਿੰਦਗੀ ਦੀ ਉਹ ਕਰਨ ਦਾ ਮੈਨੂੰ ਮੌਕਾ ਮਿਲਿਆ ਮੈਂ ਹਨਾ ਹਾਂਜੀ ਟਿਕਟੋਕ ਤੇ ਫਸਟ ਇੰਟਰਵਿਊ ਕੀਤਾ ਸੀ ਭਾਜੀ ਨੇ ਹਨਾ ਟਿਕਟੋਕ ਤੇ ਜਦੋਂ ਟਿਕਟੋਕ ਹੁੰਦਾ ਸੀ ਇੰਡੀਆ ਦੇ ਵਿੱਚ ਚਲੋ ਬਾਹਰ ਤਾਂ ਹੈਗਾ ਖੈਰ ਤੇ ਇੰਡੀਆ ਦੇ ਵਿੱਚ ਜਦੋਂ ਟਿਕਟੋਕ ਹੁੰਦਾ ਸੀਗਾ ਉਦੋਂ ਪਹਿਲੀ ਇੰਟਰਵਿਊ ਮੈਂ ਹੀ ਕਰੀ ਸੀਗੀ ਹਨਾ ਉਸ ਟਾਈਮ ਮੈਨੂੰ ਮੌਕਾ ਮਿਲਿਆ ਫਸਟ ਇੰਟਰਵਿਊ ਭਾਜੀ ਨੇ ਕੀਤੀ ਸੀ ਜਿਹਦੇ ਨਾਲ ਅੱਜ ਚੰਨੀ ਸਾਹਿਬ ਨੇ ਮੇਰੀ ਕਰੀ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਨਹੀਂ ਉਦੋਂ ਤੁਸੀਂ ਜਦੋਂ ਇੰਟਰਵਿਊ ਕੀਤੀ ਸੀ ਨਾ ਬਹੁਤ ਜ਼ਿਆਦਾ ਉਹ ਮਿਲੀ ਸੀ ਹਾਈਪ ਮਤਲਬ ਕਿ ਬਹੁਤ ਸਾਰੇ ਨਵੇਂ ਉਹ ਜੁੜੇ ਸੀ ਸਬਸਕ੍ਰਾਈਬਰ ਫੋਲੋਵਰ ਲਾ ਲਓ ਵੀ ਮੰਨ ਲਓ ਵੀ ਕਿਉਂਕਿ ਕਈ ਵਾਰ ਨਾ ਕੋਈ ਚੀਜ਼ ਨਹੀਂ ਪਹੁੰਚ ਪਾਉਂਦੀ ਕਿਸੇ ਤੱਕ ਅਤੇ ਬਾਕੀ ਐਵੇਂ ਸ਼ੇਅਰਿੰਗ ਦੇ ਨਾਲ ਪਹੁੰਚਦੀ ਆ ਕਿ ਤੁਸੀਂ ਸਾਡੇ ਦਿਲ ਦੀ ਗੱਲ ਹੈ ਜਿਹੜੀ ਲੋਕਾਂ ਤੱਕ ਪਹੁੰਚਾਈ ਹੁਣ ਅੱਜ ਸਾਡੀਆਂ ਜਿੰਨੀਆਂ ਵੀ ਗੱਲਾਂ ਹੋਈਆਂ ਥੋੜ੍ਹੀਆਂ ਇਮੋਸ਼ਨਲ ਸੀ ਥੋੜ੍ਹੀ ਫਨੀ ਸੀ ਮਤਲਬ ਕਿ ਹਰ ਜਿੰਨੀਆਂ ਵੀ ਸਾਡੇ ਦਿਲ ਦੀਆਂ ਗੱਲਾਂ ਸੀ ਉਹ ਸਾਰੀਆਂ ਅਸੀਂ ਕੀਤੀਆਂ ਅੱਜ ਬਲੌਗ 'ਚ ਵੀ ਨਹੀਂ ਅਸੀਂ ਇੰਨੀਆਂ ਗੱਲਾਂ ਬਾਤਾਂ ਕਰ ਪਾਉਂਦੇ ਅਤੇ ਅੱਜ ਅਸੀਂ ਆਪਣੀ ਜ਼ਿੰਦਗੀ ਦੇ ਕੁਛ ਐਸੇ ਮੂਮੈਂਟਸ ਆ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਆ ਭਾਜੀ ਅਤੇ ਉਹ ਤੁਸੀਂ ਕੱਲ੍ਹ ਸਾਰੇ ਜਿਹੜੇ ਜ਼ਰੂਰ ਦੇਖਿਓ ਤੁਹਾਨੂੰ ਬਹੁਤ ਵਧੀਆ ਲੱਗੂਗਾ ਸਾਡਾ ਇੰਟਰਵਿਊ ਅਤੇ ਹਾਂ ਜਿਵੇਂ ਨਿਚੋੜ ਗੱਲਾਂ ਦਾ ਹੈ ਨਾ ਬਹੁਤ ਵਧੀਆ ਕੱਢ ਗਿਆ ਜਿਨ੍ਹਾਂ ਨੇ ਇੰਟਰਵਿਊ 'ਚ ਗੱਲਾਂ ਬਾਤਾਂ ਕੀਤੀ ਜਿਵੇਂ ਹੁਣ ਚੰਨੀ ਵੀਰ ਨੇ ਕਿਹਾ ਸੀ ਸ਼ੇਅਰਿੰਗ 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 ਹੁਣ ਇਹ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਉਸੇ ਤਰ੍ਹਾਂ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਚੰਨੀ ਚੰਨ ਵਲੌਗਸ ਅਤੇ ਬਾਕੀ ਚੈਨਲ 17 'ਤੇ ਕੱਲ੍ਹ ਨੂੰ ਵੀਡੀਓ ਅੱਜ ਵੀ ਸੋ ਸਾਰੇ ਜ਼ਰੂਰ ਦੇਖ ਲਿਓ ਸੋ ਦਿਓ ਸਾਨੂੰ ਇਜਾਜ਼ਤ ਅਤੇ ਮਿਲਦੇ ਹਾਂ ਕੋਈ ਨਵੀਂ ਸੈਲੀਬ੍ਰਿਟੀ ਦੇ ਨਾਲ ਤਦ ਤੱਕ ਸਤਿ ਸ਼੍ਰੀ ਅਕਾਲ ਥੈਂਕ ਯੂ ਅਦਾਬ ਨਮਸਤੇ ਲਾਈਕ ਕਰ ਦਿਓ ਸਬਸਕ੍ਰਾਈਬ ਕਰ ਦਿਓ ਠੀਕ ਹੈ ਜੀ ਬਾਏ ਬਾਏ ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਦੇ ਨਾਲ ਅਤੇ ਕੱਲ੍ਹ ਇੰਟਰਵਿਊ ਵੀ ਆਊਗੀ ਸ਼ਾਮੀ ਉਹ ਵੀ ਜ਼ਰੂਰ ਦੇਖਿਓ ਸਾਡਾ ਬਲੌਗ ਤਾਂ ਡੇਲੀ 8 ਵਜੇ ਆਉਂਦਾ ਹੈ ਸ਼ਾਮੀ ਅਤੇ ਬਾਕੀ ਇੰਟਰਵਿਊ ਪਹਿਲੇ ਆ ਜਾਊਗੀ ਮੈਂ ਸ਼ੇਅਰ ਵੀ ਕਰੂੰਗਾ ਅਤੇ ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ ਜਾ ਆਹ ਦੇਖੋ ਬਗਾਨੀ ਜੀ ਦਾ ਹੈ ਨਾ ਮੈਨੂੰ ਪਤਾ ਹੀ ਲੱਗਿਆ ਕੈਮਰਾ ਰੋਲ ਹੈ ਕਿ ਨਹੀਂ ਹੈ ਕੋਈ ਗੱਲ ਨਹੀਂ